हाँ जी वेलकम बैक टू द चैनल सत श्री अकाल मेरे वालों ते राजन वालों भी सत श्री अकाल ते अज दा की प्रोग्राम है राजन आपां कित्थे चले आं अज बाबा हरिपुर जा रहे हैं क्योंकि बद्दी दे नाल पैंदा असीं चले आ जी अज हरिपुर बद्दी च पैंदा ओ तुसीं शायद ही जगह देखी होवे किसे ना किसे ने उत्थे बाबा जी ने उहनां दा गुरुद्वारा है हरिपुर बाबे दाऊ साहब हरिपुर ए सब इक्के ने बाबा जी उत्थे बाबा जी दी समाधा ने चलो जेडी जगह चलो तुहानू दिखाउने आ 9 बजे ने सवेरे आवांगे मैं लगदा आपां सवेरे आवांगे 4-5 बजे है ना फुल रास्ता देखो तुसी रास्ता पानी पानी खड़ा फुल पानी है एक गल मैं तुहानू दसना चाह रहा आपां चंडीगढ़ तां रह रहे हां पर इन्हां लोकां नू पता वी रहण सहण दा की मतलब है की वातावरण है क्यों इह हमेशा पोल्यूशन दे दूर रह रहे ने जां भावें रह जंगल च रहे ने पर पोल्यूशन ते बगैर ओह रह रहे दूर रह रहे ने जिहड़े सैक्टर 8 च रहिंदे VIPs ओह इत्थे जंगलां च कोठियां वड्डियां वड्डियां पा के इत्थे रहिंदे ने सवेरे ओह सैर करदे ने मैं कई वार देखिया मोदी ने उरे पहाड़ की पटाई बंद की हुई है इतने डायनासोर के दंद लभे सीगे हाँ इतने बहुत समान लभ्या तां करके पटाई बंद की हुई है इतने लोग रेते का बड़ा तगड़ा इतने माइनिंग का काम है राह देखो तुसी किन्ना वीरान एकदम थले जाके आ एकदम उपर सारा जंगल है आस पास जिन्ना है देखो आ खड़ा जानवर देखो कि चढ़ाई है पता नहीं लग रहा वीडियो च क्योंकि सड़क सीधी लग रही है लेकिन आप उपर जा रहे हैं कन्न भी बंद हो गए गुरुद्वारा साहब देखो कितना वधिया सजा रखा है बहुत सोहना वाहेगुरु सामने जिहड़ी सड़क है देखो जिहड़ा हाईवे है पिंजौर वाला हाईवे है पिंजौर नालागढ़ वाला है ना हां जी हां इधर नालागढ़ चली जाती है लेफ्ट इधर पिंजौर है आ देखो असि इस सड़क ते आके चढ़ गए ये शॉर्टकट सीगा हुण आ मेन हाईवे ते चढ़ गए असि सड़क देखो तुसी पूरी नेरे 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 च ओह उत्थे जाणा आपां देखो ओह सामने है हरिपुर ओह रिहा उपर सामने जिथे लाइटा लाइटा चल रही है ओह हरिपुर है ओह रिहा आ देखो जी आ सारिया दुकाना ने एंट्रेंस ते जिहड़ियां हुण बंद हो गईयां खैर टाइम बहुत हो गया 10 बज गए आ ते हुण बंद हो गईयां दिने खुलदियां सवेरे CTU दी बस भी खड़ी है चंडीगढ़ तो बस भी आउंदी इत्थे सब तो पहला खा रहे सी लंगर क्योंकि लेट हो गए सीगे ते देसी घिओ दा लंगर है बहुत स्वाद हां स्वाद हां हां लंगर हॉल बहुत घणा रोटियां साई देखो किड्डा किड्डा फुलका एडा एडा वड्डा लड्डू बड़ा घणा आ सारा लंगर हॉल है ਆ ਭਾਂਡੇ ਆ ਲੰਗਰ ਹਾਲ ਸਾਰਾ ਇਹ ਸਾਰਾ ਏਰੀਆ ਹੈ ਜੀ ਤੇ ਬਾਬਾ ਜੀ ਦਾ ਆ ਇੱਧਰ ਲੰਗਰ ਹਾਲ ਹੈ ਬੰਦ ਹੋ ਗਿਆ ਬਸ ਅਸੀਂ ਰੋਟੀ ਖਾਧੀ ਹੈ ਲਾਸਟ ਆ ਦੇਖੋ ਲੰਗਰ ਹਾਲ 'ਚ ਸਵੇਰੇ ਪਕੌੜੇ ਬਣ ਰਹੇ ਨੇ ਜਿਹੜੇ ਸਵੇਰੇ ਦੇਣਗੇ ਬਾਹਰੋਂ ਬਾਰੀ ਦਿਖਾ ਸਕਦੇ ਅੰਦਰੋਂ ਨਹੀਂ ਪਤੀਲਾ ਦੇਖੋ ਕਿੱਡਾ ਵੱਡਾ ਕੜਾਹਾ ਉਹ ਬਣ ਰਿਹਾ ਦੇਖੋ ਪਕੌੜੇ ਬਣ ਰਹੇ ਨੇ ਮੂੰਹ 'ਚ ਪਾਣੀ ਆਈ ਜਾ ਰਿਹਾ ਦੇਖ ਦੇਖ ਕੇ ਸਵੇਰੇ ਮਿਲਣਗੇ ਰਾਜਨ ਨੇ ਇੱਥੇ ਮੱਥਾ ਟੇਕਿਆ ਸੀ ਆ ਵੀ ਕੋਈ ਜਗ੍ਹਾ ਬਾਬਾ ਬਲਰਾਮ ਸਿੰਘ ਜੀ ਉਹ ਸੀਗਾ ਜੀ ਲੰਗਰ ਹਾਲ ਜਿੱਥੇ ਤੁਹਾਨੂੰ ਦਿਖਾਇਆ ਆ ਬਿਲਡਿੰਗ ਆ ਨੀਚੇ ਧਰਤੀ ਤੇ ਪੈਂਦੀ ਹੈ ਅੱਧੀ ਧਰਤੀ 'ਚ ਹੈ ਬਿਲਡਿੰਗ ਇਹ ਅੱਛਾ ਆਪਾਂ ਉੱਪਰ ਖੜੇ ਪਹਾੜ ਦੇ ਆ ਦੇਖੋ ਸਾਰਾ ਉਧਰੋਂ ਅਸੀਂ ਆਏ ਆ ਤੇ ਔਰ ਰਹਿਣ ਲਈ ਆ ਜਿੱਥੇ ਰਾਤ ਨੂੰ ਸੌ ਸਕਦੇ ਹੋ ਤੁਸੀਂ ਆ ਕੇ ਰਹਿ ਸਕਦੇ ਹੋ ਸਾਰੇ ਸੌਂਗੇ ਮਤਲਬ ਸੌਂ ਹੀ ਗਏ ਕੋਈ ਹੈ ਨਹੀਂ ਇੱਥੇ ਕਵਾਂਗੇ ਲਿਆਵਾਂਗੇ ਉਹ ਲੜੀਆਂ ਲਾਈਆਂ ਹੋਈ ਬੜਾ ਸੋਹਣਾ ਲੱਗ ਰਿਹਾ ਆ ਦੇਖੋ ਕਿੰਨੇ ਮੋਟਰਸਾਈਕਲ ਗੱਡੀਆਂ ਖੜੀਆਂ ਸਾਰੇ ਚੰਡੀਗੜ੍ਹ ਦੇ ਆਂਦੇ ਆ ਤੇ ਆਹ ਮੋਟਰਸਾਈਕਲ ਦੇਖੋ ਤੁਸੀਂ ਫੇਜ਼ਰ ਦੇਸੀ ਫੇਜ਼ਰ ਆ ਫੇਜ਼ਰ ਥੋੜੀ ਹੈ ਹੁਣ ਤਾਂ ਉਹ ਬਣਾਇਆ ਹੋਇਆ ਨਾ ਇਹਦੇ ਨੰਬਰ ਆ ਓਏ ਨੰਬਰ ਵੀ ਨਹੀਂ ਹੈਗਾ ਛੋਟਾ ਜਿਹਾ ਆ ਸਾਰੇ ਬਾਈਕ ਖੜੇ ਨੇ ਦੇਖੋ ਗੱਡੀਆਂ ਜਨਰੇਟਰ ਬਹੁਤ ਖੜੇ ਹੋ ਲੋਕ ਸੌਂਗੇ ਇੱਕ ਰਸਤਾ ਇਧਰੋਂ ਵੀ ਹੈ ਨਾ ਰਾਜਨ ਹਰੇਕ ਸੈਟਰਡੇ ਆਉਂਦਾ ਇੱਥੇ ਬਸ ਲੋਕਡਾਊਨ ਚ ਨਹੀਂ ਆਇਆ ਉਦੋਂ ਬੰਦ ਸੀ ਇਹ ਸਵੇਰੇ ਮੱਥਾ ਟੇਕਦਾ ਹੁੰਦਾ ਸਵੇਰੇ ਜਿੱਦ ਦਰਬਾਰ ਸਾਹਿਬ ਖੁੱਲਦਾ ਉੱਥੇ ਅਲਾਊਡ ਨਹੀਂ ਉੱਥੇ ਅਲਾਊਡ ਨਹੀਂ ਹੈਗਾ ਵੀਡੀਓ ਵਗੈਰਾ ਜਾਂ ਫੋਟੋ ਖਿੱਚਣਾ ਮਨਾ ਉੱਥੇ ਤੇ
ਸਵੇਰੇ ਮੱਥਾ ਟੇਕਣਾ ਰਾਤ ਨੂੰ ਹੀ ਆ ਜਾਂਦਾ ਰਾਜਨ ਨੂੰ ਇਸ ਲਈ ਤੇ ਸਾਹਮਣੇ ਦਾ ਵਿਊ ਦਿਖਾਉਣਾ ਸਾਹਮਣੇ ਵਾਲਾ ਬਹੁਤ ਹੀ ਖਤਰਨਾਕ ਆ ਵਿਊ ਹੈ ਸਾਹਮਣੇ ਦਾ ਸਾਹਮਣੇ ਚੰਡੀਗੜ੍ਹ ਹੈ ਉਹ ਦੇਖੋ ਚੰਡੀਗੜ੍ਹ ਹੈ ਚੰਡੀਗੜ੍ਹ ਹੈ ਚੰਡੀਗੜ੍ਹ ਉਹ ਸਾਹਮਣੇ ਪਹਾੜ ਹੈ ਇੱਕ ਉਹਦੇ ਪਿੱਛੇ ਚੰਡੀਗੜ੍ਹ ਹੈ ਉਹ ਦੇਖੋ ਸਾਹਮਣੇ ਆ ਰਾਸਤਾ ਜਿੱਥੇ ਉਹ ਬਾਈਕ ਜਾ ਰਿਹਾ ਉੱਥੋਂ ਆਪਾਂ ਆਏ ਹਾਂ ਪੱਥਰ ਕਿਵੇਂ ਗਿਰੇ ਹੋਏ ਦੇਖੋ ਇੱਧਰ ਸਾਰੇ ਪੱਥਰ ਹੀ ਪੱਥਰ ਉਹ ਸਾਹਮਣੇ ਵਾਸ਼ਰੂਮ ਨੇ ਲੇਡੀਜ਼ ਅਤੇ ਜੈਂਟਸ ਅਤੇ ਆਹ ਪਾਰਕਿੰਗ ਦਾ ਏਰੀਆ ਮਤਲਬ ਆਹ ਸਾਰਾ ਏਰੀਆ ਫੁੱਲ ਹੋ ਜਾਂਦਾ ਸਭ ਤੋਂ ਜ਼ਿਆਦਾ ਭੀੜ ਕਿੱਦਣ ਹੁੰਦੀ ਹੈ ਰਾਜਨ ਉਰੇ ਭੀੜ ਹੁੰਦੀ ਹੈ ਜਿੱਦਣ ਦੁਸਹਿਰਾ ਹੁੰਦਾ ਦੁਸਹਿਰੇ ਵਾਲੇ ਦਿਨ ਹੈ ਹਾਂ ਦੁਸਹਿਰੇ ਵਾਲੇ ਦਿਨ ਬਹੁਤ ਵੱਡੀ ਭੀੜ ਹੁੰਦੀ ਸਾਡੀ ਗੱਡੀ ਉੱਧਰ ਖੜੀ ਆਪਾਂ ਉੱਧਰੋਂ ਆਏ ਹਾਂ ਇੱਧਰ ਅਸੀਂ ਵੈਸੇ ਤੁਹਾਨੂੰ ਦਿਖਾਉਣ ਗਏ ਸੀ ਦੇਖੋ ਪੱਥਰ ਕਿਵੇਂ ਪਏ ਆ ਤੇ ਚੰਨ ਵੀ ਦੁਸਹਿਰੇ ਵਾਲੇ ਦਿਨ ਇੰਨੀ ਭੀੜ ਹੁੰਦੀ ਹੈ ਨਾ ਉਰੇ ਹਾਂ ਕਿਉਂਕਿ ਇੱਥੇ ਦੁਸਹਿਰਾ ਨਾ ਸਭ ਤੋਂ ਵੱਡਾ ਉਰੇ ਨਾ ਉਹ ਬਣਦੀ ਹੈ ਖਿਚੜੀ ਬਾਜਰੇ ਦੀ ਬਹੁਤ ਵੱਡਾ ਕੜਾਹਾ ਚੜਦਾ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਮੈਂ ਕੜਾਹਾ ਬਹੁਤ ਮੰਨਤ ਹੈ ਜਿਹੜਾ ਉਹਨਾਂ ਦਾ ਦਾਊ ਸਾਹਿਬ ਗੁਰਦੁਆਰਾ ਇਹਨਾਂ ਦਾ ਹੀ ਆ ਉਹ ਵੀ ਹਾਂ ਬਹੁਤ ਗੁਰਦੁਆਰੇ ਨੇ ਯੂਪੀ ਚ ਨੇ 300 ਕਿੱਲਾ ਯੂਪੀ ਚ ਗੁਰਦੁਆਰਾ 300 ਉਹ ਚ ਗੁਰਦੁਆਰਾ ਨਹੀਂ ਮਤਲਬ ਕਿ ਸਮਾਧਾਂ ਕਹਿੰਦਾ ਮੈਂ ਮੇਰੇ ਮੂੰਹ ਤੋਂ ਗੁਰਦੁਆਰਾ ਨਿਕਲਦਾ ਔਰ ਆ ਜੀ ਹਰੀਪੁਰ ਜਿੱਥੇ ਆਪਾਂ ਗਏ ਆ ਜਾ ਕੇ ਆਏ ਆ ਉਹ ਸਾਰਾ ਹੁਣ ਆਪਾਂ ਚੱਲੇ ਇੱਧਰ ਸੜਕੋ ਸੜਕੀ ਤੁਹਾਨੂੰ ਕੁਛ ਹੋਰ ਦਿਖਾਉਣ ਆ ਦੇਖੋ ਨੰਗੇ ਪੈਰ ਹਜੇ ਵੀ ਸਾਡਾ ਭਰਾ ਆ ਗਿਆ ਜੀ ਬਾਬਾ ਹਰੀਪੁਰ ਜ਼ਿਲ੍ਹਾ ਬਾਬਾ ਹਰੀਪੁਰ ਕਹਿੰਦੇ ਇਹਨੂੰ ਹਾਂ ਦੇਖੋ ਮੰਦਿਰ ਛੋਟਾ ਜਿਹਾ ਹਰ ਹਰ ਮਹਾਦੇਵ ਤਾਰੇ ਆ ਗਏ ਜ਼ਮੀਨ 'ਤੇ ਉਹ ਗਾਣਾ ਸੀਗਾ ਬੱਦਲ ਆ ਗਏ ਜ਼ਮੀਨ 'ਤੇ ਮੈਂ ਤੁਹਾਨੂੰ ਤਾਰੇ ਦਿਖਾਤੇ ਜ਼ਮੀਨ ਕਿੱਥੇ ਜਾ ਰਿਹਾ ਉਹਦੇ ਟੈਂਪੂ ਕਿਆ ਕਾਰ ਦੇ ਕਿੱਥੇ ਜਾ ਰਹੀ ਇਹ ਹਾਂ ਉਹ ਗੱਡੀ ਜਾ ਰਹੀ ਦੇਖੋ ਧਿਆਨ ਨਾਲ ਉਹ ਦੇਖ ਰਹੇ ਹੋ ਉਹ ਦੇਖੋ ਕਾਰ ਲੁੱਗੀ ਜੰਗਲਾਂ 'ਚ ਸਾਰਾ ਬੱਦੀ ਹੈ ਆ ਸਾਰਾ ਇੱਧਰ ਨੂੰ ਪਹਾੜ ਬਹੁਤ ਵੱਡਾ ਉੱਪਰ ਦੇਖ ਕੱਟ ਦੇਖੋ ਕਿਹੜਾ ਖਤਰਨਾਕ ਹੈ ਉੱਪਰ ਪਹਾੜ ਦੇਖ ਆ ਦੇਖੋ ਕੋਈ ਨਵੀਂ ਕਢਾ ਕੇ ਲਿਆਇਆ ਇਹ ਹਾਈਡਰਾ ਕਹਿੰਦੇ ਬਿਲਕੁਲ ਨਵੀਂ ਟਾਇਰ ਵੀ ਨਹੀਂ ਹਜੇ ਯੂਜ਼ ਹੋਏ ਦੇਖ ਲਓ ਬਿਲਕੁਲ ਸਾਫ਼ ਪਏ ਆ ਲੋਕਾਂ 'ਚ ਸ਼ਰਧਾ ਹੈ ਦੇਖੋ ਬਿਲੀਫ ਹੈ ਬਿਲਕੁਲ ਨਵੀਂ ਹੈ ਇਹ ਅਤੇ ਇਹਨੂੰ ਮੱਥਾ ਟਿਕਾਉਣ ਲੈ ਕੇ ਆਏ ਨੇ ਆਹ ਦੇਖੋ ਹਰੀਪੁਰ ਆਹ ਦੇਖੋ ਜੈ ਬਾਬਾ ਹਰੀਪੁਰ ਵਾਲੇ ਕੀ ਗੱਡੀ ਦੇ ਉੱਪਰ ਲਿਖਿਆ ਹੋਇਆ ਕਾਫ਼ੀ ਗੱਡੀਆਂ ਖੜੀਆਂ ਇੱਥੇ ਸਾਰੇ ਏਰੀਏ 'ਚ ਰਾਜਨ ਦਾ ਮਸ਼ੀਨਾਂ ਨਾਲ ਪਿਆਰ ਕਿੰਨਾ ਹੈ ਮੈਨੂੰ ਬਹੁਤ ਪਿਆ ਮੈਂ ਬਣਾ ਮੈਂ ਇਹ ਬਣਾ ਕੇ ਆਉਣ ਵਾਲੇ ਟਾਈਮ 'ਚ ਇਹ ਜਿਹੀ ਬਣਾ ਕੇ ਦਿਖਾਊਂਗਾ ਤੁਹਾਨੂੰ ਰਾਜਨ ਪੂਰੀ ਇੰਸਪੈਕਸ਼ਨ ਕਰ ਰਿਹਾ ਦੀ ਉਹ ਮੇ ਉਹ ਲੱਗਿਆ ਹੋਇਆ ਕਹਿੰਦਾ ਰੋਲਿੰਗ ਵਾਲਾ ਇੰਜਨ ਆ ਟਰੈਕਟਰ ਦਾ ਇੰਨਾ ਪਾ ਟਰੈਕਟਰ ਦਾ ਲਾ ਕੇ ਐ ਉਹ ਕਰਕੇ ਫਿਰ ਇੱਥੇ ਸਪ੍ਰਿੰਗ ਲਾ ਕੇ ਬੈਂਡ ਫਿਰ ਅੱਗੇ ਟਾਇਰ ਆਹ ਦੇਖੋ ਜੀ ਬੈੱਡ ਬਣ ਗਿਆ ਸਾਡੀ ਗੱਡੀ ਦਾ ਅਗਲੀ ਸੀਟ ਪੂਰਾ ਬੈੱਡ ਬਣ ਗਿਆ ਦੇਖੋ ਅਗਲੀ ਸੀਟ ਤਾਂ ਪੂਰੀ ਤੱਕ ਇੱਥੇ ਹੋ ਗਈ ਆਹ ਵੀ ਪਿੱਛੇ ਨੂੰ ਹੋ ਜੂਗੀ ਹੁਣ ਆਹ ਦੇਖੋ ਜੀ ਆਪਾਂ ਹੁਣ ਲੱਤਾਂ ਸਿੱਧੀਆਂ ਕਰ ਸਕਦੇ ਹਾਂ ਪੂਰਾ ਗੱਡੀ ਮੈਂ ਤੈਨੂੰ ਹੋਰ ਕੀ ਕਹਿਣਾ ਉਹ ਦੇਖ ਮੇਰੀ ਬੈੱਡ ਬਣ ਦਿੰਦਾ ਫਿਰ ਯਾਰ ਇਹ ਗੱਡੀ ਤਾਂ ਵਧੀਆ ਟੂ ਟਾਰ ਤੇ ਲੈ ਕੇ ਜਾਏ ਮੱਥਾ ਟੇਕਣਾ ਹੀ ਸਵੇਰੇ 3:30 ਵਜੇ ਖੁੱਲਦਾ ਦਰਬਾਰ ਸਾਹਿਬ ਤੇ ਫਿਲਹਾਲ ਸਾਨੂੰ ਇੱਥੇ ਰੈਸਟ ਕਰਨਾ ਪੈਣਾ ਤੇ ਆ ਰਾਜਨ ਲਾ ਰਿਹਾ ਇੱਥੇ ਤਾਂ ਕਿ ਨੇਰਾ ਜਿਹਾ ਹੋ ਜਾਏ ਥੋੜੀ ਵਧੀਆ ਲੱਗੇ ਰਾਜਨ ਦਾ ਬੈੱਡ ਵੀ ਤਿਆਰ ਹੋ ਰਿਹਾ ਐ ਪੂਰਾ ਲੰਮਾ ਆਹ ਸੀਟ ਵੀ ਪਿੱਛੇ ਨੂੰ ਹੋ ਜੂਗੀ ਆਹ ਮੇਰਾ ਬੈੱਡ ਤੇ ਇੱਧਰ ਆਪਣਾ ਹਨੇਰਾ ਹੋ ਗਿਆ ਫੁੱਲ ਆਪਾਂ ਨੂੰ ਬਾਹਰੋਂ ਕੋਈ ਨਹੀਂ ਦੇਖ ਸਕਦਾ ਫੁੱਲ ਯਾਰਾ ਜੀ ਫੁੱਲ ਇੱਕ ਨੰਬਰ ਰਾਜਨ ਵੀ ਆ ਗਿਆ ਜੀ ਬੈੱਡ ਤੇ ਸਹੀ ਹੈ ਨਾ ਇਹ ਸਰਾਣੇ ਹੋਣ ਹੋਰ ਵੀ ਨਜ਼ਾਰਾ ਆਹ ਦੇਖੋ ਤਾਂ ਬਹੁਤ ਲੰਬਾ ਬੈੱਡ ਹੈ ਖਾਲੀ ਦਾ ਬੈੱਡ ਬਣ ਗਿਆ ਤਾਂ ਖਾਲੀ ਵੀ ਪੈ ਸਕਦਾ ਇੱਥੇ ਥੋੜੀ ਦੇਰ ਫੋਨ ਚਲਾ ਲਈਏ ਫਿਰ ਉੱਠ ਕੇ ਮਿਲਦੇ ਆ ਤੁਹਾਨੂੰ ਥੋੜਾ ਅਸੀਂ ਵੀ ਸਵਾਦ ਲੈ ਲਈਏ ਇਹ ਨਜ਼ਾਰੇ ਦਾ ਇਹ ਇੱਕ ਅਲੱਗ ਐਕਸਪੀਰੀਅੰਸ ਹੈ ਦੇਖੋ ਚੰਡੀਗੜ੍ਹੋਂ ਆ ਕੇ ਪਾਰਕਿੰਗ 'ਚ ਗੱਡੀ ਲਾ ਕੇ ਬਾਬਾ ਜੀ ਦੇ ਦਰ ਤੇ ਗੱਡੀ 'ਚ ਐਨ ਲੰਮੇ ਪੈ ਕੇ ਸਵਾਦ ਲੈਣਾ ਇਹ ਵੀ ਸਵਾਦ ਅੱਡਾ ਘਰਾਂ 'ਚ ਤਾਂ ਬਹੁਤ ਸੌਂਦੇ ਹੋ ਕਦੀ ਐਵੇਂ ਹੀ ਸੌਂ ਕੇ ਦੇਖੋ ਨਜ਼ਾਰਾ ਜੀ ਨਜ਼ਾਰਾ ਪਕੌੜੇ ਲਾਇਆ ਫਿਰ ਯਾਰ ਉੱਥੇ ਪਕੌੜੇ ਬਣ ਰਹੇ ਨੇ ਬੜੇ ਘੈਂਟ ਮੈਨੂੰ ਕਹਿ ਲਾਇਆ ਕਹਿੰਦਾ ਨਾ ਨਾ ਸਵੇਰੇ ਮਿਲਣਗੇ ਮੈਂ ਤਾਂ ਖਾ ਕੇ ਜਾਊਂ ਸਵੇਰੇ ਤੁਹਾਨੂੰ ਵੀ ਦਿਖਾਊਂਗਾ ਚਾਹ ਤੇ ਪਕੌੜੇ ਸਾਡਾ ਥੀਏਟਰ ਦੇਖੋ ਜੀ ਉਹ ਲਾਇਆ ਸਾਡੀ ਫਿਲਮ ਚੱਲ ਰਹੀ ਹੈ ਉੱਪਰ ਥੀਏਟਰ ਸਾਡਾ ਟ੍ਰਾਈਪੋਡ ਤੇ ਲਾ ਕੇ ਉਹ ਦੇਖੋ ਦੇਖੋ ਅਸੀਂ ਐਂ ਦੇਖ ਰਹੇ ਹਾਂ ਫਿਲਮ ਬੈਠੇ ਇੱਧਰ ਮੈਂ ਲੰਮੇ ਪਿਆ ਇੱਧਰ ਰਾਜਨ ਉੱਪਰ ਨੂੰ ਸਿੱਧਾ ਗਰਦਨਾਂ ਤਾਂ ਦੇਸੀ ਥੀਏਟਰ ਸਾਡਾ ਬਾਏ ਬਾਏ ਚੰਗਾ ਜੀ ਸਤਿ ਸ਼੍ਰੀ ਅਕਾਲ ਸਵੇਰੇ ਮਿਲਦੇ ਹਾਂ ਮੈਂ ਤਾਂ ਉੱਠ ਗਿਆ ਜੀ ਰਾਜਨ ਹਜੇ ਵੀ ਅੰਦਰ ਹੀ ਪਿਆ ਸੁੱਤਾ ਪਿਆ ਪਿੱਛੇ ਸ਼ੁਰੂ ਹੋ ਗਿਆ ਢੋਲ ਢੂਲ ਵੱਜ ਰਹੇ ਨੇ ਜੋ ਵੀ ਹੁੰਦਾ ਇੱਥੇ ਮੈਂ ਤਾਂ ਸੁੱਤਾ ਨਹੀਂ ਖੈਰ ਸਾਰੀ ਰਾਤ ਰਾਜਨ ਵੀ 2 ਘੰਟੇ ਸੁੱਤਾ ਮੈਂ ਤਾਂ ਵੈਬ ਸੀਰੀਜ਼ ਦੇਖ ਰਿਹਾ ਸੀ ਦੁਕਾਨਾਂ ਵੀ ਖੁੱਲ੍ਹ ਗਈਆਂ 2 ਦੁਕਾਨਾਂ ਨੇ ਦੋਹੇ ਖੁੱਲ੍ਹ ਗਈਆਂ ਅਤੇ ਸਵੇਰ ਦੇ ਵੱਜ ਗਏ ਨੇ ਮੈਨੂੰ ਲੱਗਦਾ 4 ਅਤੇ ਉੱਧਰ ਹੋ ਰਿਹਾ ਜੀ ਘੰਟੀਆਂ ਵੱਜ ਰਹੀਆਂ ਢੋਲ ਵੱਜ ਰਿਹਾ ਕਾਫੀ ਲੋਕ ਖੜ੍ਹੇ ਨੇ ਭੀੜ ਲੋਕ ਆਉਣ ਵੀ ਲੱਗ ਗਏ ਨੇ ਗੱਡੀਆਂ ਗੁੱਡੀਆਂ ਵੀ ਜ਼ਿਆਦਾ ਹੋ ਗਈਆਂ ਬੱਸ ਵੀ ਆਉਣੀ ਆ ਅਜੇ ਰਾਜਨ ਕਹਿ ਰਿਹਾ ਸੀ ਉਹ ਦੇਖੋ ਤੁਸੀਂ ਲੋਕ ਲਾਈਨ 'ਚ ਖੜ੍ਹੇ ਨੇ 45 ਮਿੰਟ ਚੱਲੂਗਾ ਇਹ ਉਹ ਗੱਡੀ ਖੜ੍ਹੀ ਆਪਣੀ ਰਾਜਨ ਪਿਆ ਅੰਦਰ ਨੂੰ ਜਾ ਕੇ ਉਠਾਉਂਦੇ ਆ
ਸਰਪ੍ਰਾਈਜ਼ ਸਰਪ੍ਰਾਈਜ਼ ਦਿਖਾਉਣੇ ਤੁਹਾਨੂੰ ਕਿਵੇਂ ਪਿਆ ਉਹ ਕਿਵੇਂ ਸੁੱਤਾ ਪਿਆ ਉਹਨੂੰ ਜਗਾਉਣੇ ਆ ਸਵੇਰ ਹੋ ਗਈ ਆ ਕਿ ਉੱਠ ਕਾਕਾ ਤੂੰ ਤਾਂ ਫਿਰ ਵੀ 2 ਘੰਟੇ ਸੌਂ ਲਿਆ ਮੈਂ ਤਾਂ ਜਮਾਂ ਨਹੀਂ ਸੁੱਤਾ ਉੱਠ ਕਾਕਾ ਆਹ ਦੇਖੋ ਜੀ ਕਿਵੇਂ ਪਿਆ ਆਹ ਸਾਡੇ ਬੈੱਡ ਸੀਗੇ ਸ਼ਾਹੀ ਉਹਦਾ ਲੋਈ ਲਈ ਪਿਆ ਉੱਠ ਗਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵੇਰ ਹੋ ਗਈ ਹੈ ਅਸੀਂ ਅੰਦਰ ਚੱਲੇ ਮੱਥਾ ਟੇਕ ਕੇ ਫਿਰ ਤੁਹਾਨੂੰ ਮਿਲਦੇ ਹਾਂ ਅੰਦਰ ਅਲਾਊਡ ਨਹੀਂ ਹੈਗੀ ਵੀਡੀਓ ਅਤੇ ਨਾ ਹੀ ਅਸੀਂ ਬਣਾਵਾਂਗੇ ਮੱਥਾ ਟੇਕ ਆਇਆ ਜੀ ਬਹੁਤ ਵਧੀਆ ਲੱਗਿਆ ਪਹਿਲੀ ਵਾਰੀ ਦਰਸ਼ਨ ਕੀਤੇ ਬਹੁਤ ਸਵਾਦ ਆਇਆ ਅਤੇ ਗੱਡੀ 'ਚ ਆਪਾਂ ਲੈਣ ਆਇਆ ਰਸ ਅੱਛਾ 2 ਪੇਟੀਆਂ ਰਾਜਨ ਨੇ ਚੱਕ ਲਏ ਰਸ ਦੇਣੇ ਸੀ ਰਾਜਨ ਨੇ ਪਕੌੜੇ ਰਸ ਅਤੇ ਚਾਹ ਮੱਥਾ ਟੇਕ ਲਿਆ ਜੀ ਬੜਾ ਸ਼ਾਂਤੀ ਮਿਲੀ ਬੜਾ ਵਧੀਆ ਲੱਗਿਆ ਤੇ ਆਪਾਂ ਚੱਲੇ ਆ ਇੱਕ ਭਰਾ ਆਪਣੇ ਨਾਲ ਹੋ ਰਿਹਾ ਉਹਨੂੰ ਵੀ ਰਸਤੇ ਡ੍ਰੌਪ ਕਰਨਾ ਤੇ ਆਹ ਭਰਾ ਵੀ ਆਪਣੇ ਨਾਲੋਂ ਵਾਪਸ ਚੱਲਿਆ ਆਪਾਂ ਵੀ ਮੱਥਾ ਟੇਕ ਲਿਆ ਤੇ ਬਹੁਤ ਵਧੀਆ ਲੱਗਿਆ ਸਾਨੂੰ ਭਾਈ ਤੁਸੀਂ ਹਰੇਕ ਹਫ਼ਤੇ ਆਉਂਦੇ ਹੋ ਹਾਂਜੀ ਹਾਂ ਵੀ ਅੱਛਾ ਚੰਡੀਗੜ੍ਹ ਹੋ ਗਿਆ ਨਾ ਹਾਂਜੀ ਹੁਸ਼ਿਆਰਪੁਰ ਮਿੰਟ ਇਹ ਵੀਰ ਮੁੰਡਾ ਬਲੌਗ ਬਣਾਉਂਦਾ ਕਿਹਦੀ ਗੱਲ ਕਰ ਇਹ ਮੁੰਡਾ ਬਲੌਗ ਬਣਾਉਂਦਾ ਵੀਡੀਓ ਬਣਾਉਂਦਾ ਰਾਜ ਨੇ ਇੰਟਰੋਡਿਊਸ ਕਰਾ ਰਿਹਾ ਮੈਨੂੰ ਭਾਜੀ ਨਾਲ ਤੇ ਦੇਖਿਓ ਰਾਜਨ ਬੈਂਸ ਬਾਸੀਆਂ ਲੈਂਦਾ ਹੋਇਆ ਬਾਬਾ ਜੀ ਕਿੱਦਾਂ ਦਾ ਲੱਗਿਆ ਤੁਹਾਨੂੰ ਮੇਰੇ ਪਰ ਬਹੁਤ ਵਧੀਆ ਵੀਰੇ ਬਹੁਤ ਵਧੀਆ ਕਹਾਣੀਆਂ ਵੀ ਸੁਣੀਆਂ ਆਪਣੇ ਨਾਲ ਕਬੀਰ ਸੀ ਬੜੀਆਂ ਕਹਾਣੀਆਂ ਦੱਸੀਆਂ ਉਹਨਾਂ ਨੇ ਮਜ਼ਾ ਆ ਗਿਆ ਮੈਂ ਤਾਂ ਗੱਲਾਂ 'ਚ ਮੰਤਰ ਮੁਗਧ ਹੋ ਗਿਆ ਸੀ ਦੋ ਜਾਣੇ ਬੈਠੇ ਸੀ ਬਜ਼ੁਰਗ ਸੀ ਇੱਕ ਵਿਚਾਰਾ ਯੰਗ ਆਪਣੇ ਨਾਲ ਦਾ ਬੰਦਾ ਸੀ ਉਹਨੇ ਉਹ ਰੈਗੂਲਰ ਆਉਂਦਾ ਉਹਨੇ ਸਾਰਾ ਦੱਸਿਆ ਕਿਵੇਂ ਕਿਵੇਂ ਕੀ ਹੈ ਕਾਫੀ ਲੋਕ ਬੜੀ ਦੂਰ ਦੂਰ ਤੋਂ ਆਉਂਦੇ ਨੇ ਦੁਆਬੇ ਵਗੈਰਾ ਤੋਂ ਬੜੀ ਜਗ੍ਹਾ ਥਾਵਾਂ ਤੋਂ ਆਉਂਦੇ ਨੇ ਤੇ ਸੁਣ ਕੇ ਬੜਾ ਚੰਗਾ ਲੱਗਿਆ ਬੜਾ ਪੀਸਫੁਲ ਹੈ ਮੇਨ ਗੱਲ ਹੁੰਦਾ ਪੀਸ ਜਿੱਥੇ ਤੁਹਾਨੂੰ ਸ਼ਾਂਤੀ ਮਿਲੇ ਚਾਹੇ ਉਹ ਗੁਰਦੁਆਰਾ ਚਾਹੇ ਮੰਦਿਰ ਆ ਚਾਹੇ ਕੁਛ ਵੀ ਆ ਤੇ ਇਹ ਸੀਗਾ ਜੀ ਹਰੀਪੁਰ ਬਾਬੇ ਕੇ ਤੇ ਉਹਨਾਂ ਨੇ ਇੱਕ ਬੜੀ ਵੱਡੀ ਗੱਲ ਦੱਸੀ ਕਹਿੰਦੇ ਜਿਨ੍ਹਾਂ ਦੇ ਕੋਲ ਘਰੇ ਬਾਬਾ ਜੀ ਦੀ ਫੋਟੋ ਪਈ ਆ ਉਹ ਸਾਰੇ ਵਾਪਸ ਛੱਡ ਗਏ ਨੇ ਕਿਉਂਕਿ ਘਰੇ ਫੋਟੋ ਨਹੀਂ ਰੱਖੀ ਦੀ ਬਾਬਾ ਜੀ ਦੀ ਪੁੱਠਾ ਹੋਣ ਲਾਇਆ ਦਾ ਕੰਮ ਤੇ ਮੈਂ ਵੀ ਫੋਨ 'ਚ ਫੋਟੋਆਂ ਖਿੱਚੀਆਂ ਸੀ ਵੀਡੀਓ ਬਣਾਈ ਸੀ ਦਰਬਾਰ ਸਾਹਿਬ ਦੀ ਤੇ ਮੈਂ ਵੀ ਡਿਲੀਟ ਕਰਤੀਆਂ ਉਹਨਾਂ ਨੇ ਕਿਹਾ ਵੀ ਤੂੰ ਵੀ ਡਿਲੀਟ ਕਰ ਦੇ ਕੋਈ ਫਾਇਦਾ ਨਹੀਂ ਹੈਗਾ ਵੀ ਸਹੀ ਨਹੀਂ ਹੁੰਦਾ ਮੈਂ ਕਿਹਾ ਜੀ ਕਰ ਦਿੰਦੇ ਹਾਂ ਤੇ ਆਪਾਂ ਕੋਈ ਗਲਤ ਕੰਮ ਕਰਨਾ ਨਹੀਂ ਇਸ ਚੀਜ਼ ਦੇ ਨਾਲ ਆਪਣਾ ਪੁੱਠਾ ਕੰਮ ਹੋਵੇ ਸਾਡੇ ਤਾਂ ਪਹਿਲੇ ਦਿਨ ਪੁੱਠੇ ਚੱਲਦੇ ਰਹਿੰਦੇ ਨੇ ਅਸੀਂ ਨਹੀਂ ਚਾਹੁੰਦੇ ਸਾਡੇ ਨਾਲ ਕੋਈ ਪੁੱਠਾ ਹੋਵੇ ਤੇ ਚੰਗੇ ਕੰਮ ਲਈ ਗਏ ਮੱਥਾ ਟੇਕਣ ਗਏ ਆ ਤੇ ਤੁਸੀਂ ਵੀ ਆ ਕੇ ਦੇਖ ਸਕਦੇ ਹਰੀਪੁਰ ਬਾਬੇ ਕੇ ਨੈਟ ਤੇ ਸਰਚ ਕਰ ਲਿਆ ਵਿਕੀਪੀਡੀਆ ਹੁਣ ਰਾਜਨ ਬੈਂਸ ਬਾਸੀਆਂ ਲੈ ਰਹੇ ਆ 5:30 ਹੋ ਗਏ ਪਕੌੜੇ ਖਾਧੇ ਚਾਹ ਪੀਤੀ ਰਸ ਖਾਧੇ ਸੀ ਤੇ ਹੁਣ ਚੱਲਦੇ ਵਾਪਸ